ਆ ਦੇਖੋ ਜੀ ਸਾਡੇ ਕੋਲੇ ਡੈਲ ਕੀਬੋਰਡ ਆਇਆ ਆ। ਕਰੋ ਅਨਬਾਕਸਿੰਗ ਇਹਨੂੰ। ਜਨਰਲ ਜੀ ਲਿਫਾਫਾ ਕੱਟ ਰਹੇ ਆ। ਲੋ ਜੀ ਲਿਫਾਫਾ ਕੱਢਤਾ। ਨਾਲੇ ਇੱਥੇ ਵੀ ਦੇਖੋ ਜੀ ਸੀਲ ਲੱਗੀ ਦੇਖੋ ਜੀ ਸੀਲ ਲੱਗੀ ਹੈ, ਸੀਲ ਤੋੜ ਰਹੇ ਨੇ। ਸੰਦੀਪ ਸਰ ਸੀਲ ਬ੍ਰੇਕ ਕਰ ਰਹੇ ਨੇ, ਤਾਂ ਇਹਨਾਂ ਦਾ ਸੀਲ ਬ੍ਰੇਕ ਨਹੀਂ ਆ। ਸਰ ਕੈਮਰਾ ਫੜੋ, ਮੈਂ ਸੀਲ ਤੋੜਦਾ। ਉਹ ਲੈ ਲੈ ਟੁੱਟਣ ਜਗ੍ਹਾ ਸੀਲ ਹੀ ਪਾੜ ਛੱਡੀ। ਆਹੋ ਆਹ ਦੇਖੋ ਜੀ ਆ ਸਾਡਾ ਨਿਕਲ ਗਿਆ। ਆ ਕੀ ਹੈ ਇੱਥੇ ਤਾਂ ਰਿਨ ਸਾਬੁਨ ਪਾਇਆ ਹੋਇਆ ਇਹਨਾਂ ਨੇ। ਜਾ ਭਾਈ ਓਏ ਹੋਏ ਲੋ ਜੀ ਡੈਲ ਵੱਲੋਂ ਪੈਕਿੰਗ ਤਾਂ ਵਧੀਆ ਹੈਗੀ ਪਰ ਸਮਾਨ ਦਾ ਦੇਖਦੇ ਹਾਂ ਆਪਾਂ ਕੀ ਬਣਦਾ। ਸਮਾਨ ਦੇਖਦੇ ਹਾਂ ਜੀ। ਇਹਦੀ ਵੀ ਸੀਲ ਖੋਲਣੀ ਪੈਣੀ ਹੈ ਓਏ ਫਾਈਨਲੀ। ਕਟਾ ਲਾ ਜੀ ਆ ਗਿਆ ਫੋਨ। ਤੁਹਾਨੂੰ ਵਿੱਚ ਹੀ ਫੋਨ ਵੀ ਚੱਕ ਲੈਂਦੇ ਹਾਂ ਅਸੀਂ। ਫੋਨ ਭਾਈ ਹੈਲੋ ਹਾਂਜੀ ਦੀਪ ਵੀਰੇ ਦਾ ਹੈ। ਹਾਂਜੀ ਠੀਕ ਠੀਕ। ਉਹ ਲੋ ਜੀ ਸਾਡੇ ਸਾਹਮਣੇ ਆ ਡੈਲ ਦਾ ਨਿਊ ਕੀਬੋਰਡ। ਆ ਹੈਗਾ ਤੁਸੀਂ ਪੜ੍ਹ ਲਿਓ ਆਪੇ ਹੀ। ਗਿਆਨ ਦਿੱਤਾ ਹੈ ਕੁਝ ਜਿਹੜਾ ਆਪਾਂ ਪੜ੍ਹਨਾ ਨਹੀਂ ਕਦੇ। ਪੜ੍ਹਨਾ ਨਹੀਂ। ਲੋ ਆ ਵੀ ਛੋੜ ਦਿੰਦੇ ਫੋਨ ਆਪਾਂ। ਓਕੇ ਜੀ।